JVS वीडियो ते सारे किसान वीरां दा स्वागत आ। मेरे वल्लों तुहानू सारिआं नू प्यार भरी सति श्री अकाल। 3 मई 2022 और अज दी मेरी वीडियो पिंड घणगस जिला लुधियाणा सरदार गुरदीप सिंह उहनां दे घर दी वीडियो आ और इहनां दे घर दी मेरी तीजी वीडियो आ। इह पहलां भी 2 वारी वीडियो बना चुक्कियां, वधिया तुसीं रिस्पोंस दित्ता दोस्तो। तो बिल्कुल राड़ा साहब के नज़दीक आ, 1 किलोमीटर के पिंड आ राड़ा साहब तो। अज ये 3 झोटियां दिखा रहे हैं मोहरा चा, झोटियां 3 ही थोड़ी जी सेवा पक्षों वीक आ, तुसी खुद देख सकते हो। तो झोटी की हाइट देखो, कुंडे सिंह रंग सिंह देखो बहुत सोहने। और बड़ी गल आ, सरदार जी उन्हां दा कोई व्यापार का काम नहीं गा, लियांदियां मझां हरियाणे चों आ, पर हुण इह पशुआं दा काम थोड़ा जिहा घटा रहे आ किसी प्रॉब्लम के कारण। तो दोस्तों वीडियो शुरू होने तो पहला मेरी रिक्वेस्ट आ कि जिस किसी भैन भरा ने हजे तक चैनल नूं सबसक्राइब नहीं किया प्लीज़ वो चैनल नूं जरूर सबसक्राइब कर लो, तो घंटी वाला बटन दबाओ तां कि हरेक वीडियो का नोटिफिकेशन पहलां तुहाडे कोल पहुँचे। वीडियो नूं लाइक करो शेयर करो। पहले नंबर पर काले रंग की झोटी, लंबी बेल, उच्ची हाइट, और आज सरदार जी तो डिटेल जानते हैं झोटी की। सरदार जी सत श्री अकाल। सत श्री अकाल जी। ਹੋਰ ਘਰ ਪਰਿਵਾਰ ਠੀਕ ਹੈ ਜੀ? ਮਹਾਰਾਜ ਦੀ ਕਿਰਪਾ ਜੀ, ਸੱਚੇ ਪਾਤਸ਼ਾਹ ਦੀ। ਠੀਕ ਹੈ ਜੀ। ਅਤੇ ਤੁਸੀਂ ਜਿਹੜੀ ਇਹ ਪਹਿਲੇ ਨੰਬਰ 'ਤੇ ਝੋਟੀ ਦਿਖਾਈ ਆ, ਹਾਂਜੀ, ਇਹਦੀ ਡਿਟੇਲ ਦੱਸੋ ਸਾਨੂੰ। ਡਿਟੇਲ ਜੀ, ਮੈਂ ਪਹਿਲੇ ਪਿਛਲੇ ਸਾਲ ਇਹ ਲਿਆਇਆ ਸੀਗਾ ਜੀ, ਆਪਣੇ ਹਰਿਆਣੇ 'ਚੋਂ, ਹਿਸਾਰ ਤੋਂ। ਠੀਕ ਹੈ ਜੀ। ਹਿਸਾਰ ਦੇ ਲਾਗੇ ਪਿੰਡ ਤੋਂ ਜੀ। ਇਹ 4 ਦਾ ਸੀ ਝੋਟੀ ਜੀ, ਅਤੇ ਐਤਕੀ ਦੂਸਰਾ ਸੂਆ ਜੀ ਇਹਦਾ। ਉਦੋਂ ਪਹਿਲਾ ਸੂਆ ਸੀ? ਹਾਂਜੀ, ਐਤਕੀ ਦੂਸਰਾ ਸੂਆ ਜੀ ਇਹਦਾ। ਸੂ ਚੁੱਕੀ ਆ? ਇਹ ਸੂ ਚੁੱਕੀ, ਉਹ ਕੱਟੀ ਆ ਜੀ ਇਹਦੀ ਉੱਪਰਲੀ ਸਾਈਡ। ਇਹ ਕੱਟੀ ਆ ਇਹਦੀ? ਹਾਂਜੀ, ਇਹ ਕੱਟੀ ਆ ਜੀ। ਠੀਕ ਹੈ ਜੀ। ਪਰਸੋਂ ਰਾਤ ਨੂੰ ਸੂਈ ਸੀਗੀ ਜੀ। ਆ ਤਾਜ਼ੀ ਸੂਈ ਹੋਈ ਆ? ਹਾਂਜੀ ਬਿਲਕੁਲ। ਨਾੜੂਆ ਦੱਸਦਾ? ਹਾਂਜੀ। ਨਹੀਂ ਹਾਈਟ ਵੀ ਬਹੁਤ ਆ ਝੋਟੀ ਦੀ, ਪੂਰੀ ਝੋਟੀ ਦੀ ਆ ਜੀ। ਤੁਹਾਡੇ ਬਰਾਬਰ ਖੜੇ ਤੇ ਪਤਾ ਲੱਗਦਾ ਜੀ, 10 ਇੰਚ ਖੜਦਾ ਹੈ। ਹਾਂਜੀ। ਤੇ ਦੁੱਧ ਕਿੰਨਾ ਹੁਣ? ਦੁੱਧ ਜੀ ਤਾਂ ਇਸ ਟਾਈਮ 9-10 ਕਿਲੋ ਦੇ ਗੇੜਾ ਹਜੇ, ਕਿਉਂਕਿ ਹਜੇ ਬੜੀ ਆ 9-10। ਕਿੰਨਾ ਕਰਜੂ ਦੁੱਧ? ਇਹ ਪਿਛਲੇ ਸਾਲ ਇਹਨੇ 14 ਕਿਲੋ ਦਿੱਤਾ ਸੀ ਆਪਣੇ ਕੋਲ, ਪਹਿਲੇ ਸੂਏ 14 ਲੀਟਰ ਦੇ 14 ਲੀਟਰ ਦਿੱਤਾ, ਜਦ ਹੈ ਵੀ ਸਰਦੀ ਸੀ। ਚਲੋ ਜੇ ਐਤਕੀ 15 ਵੀ ਦੇਈ ਜਾਵੇ ਤਾਂ ਬਹੁਤ ਗਰਮੀ ਹੈ, ਬਹੁਤ ਗਰਮੀ ਆ ਗਈ, ਝੂਟ ਝਾਟ ਦਾ ਤਾਂ ਕੰਮ ਆਪਣੇ ਕੋਲ ਨਹੀਂ। ਕੋਈ 2-3 ਟਾਈਮ ਚੋ ਵੀ ਸਕਦਾ ਕਰੇ? ਤਸੱਲੀ ਨਾ ਜੀ, ਕੋਈ ਦਿੱਕਤ ਨਹੀਂ। ਠੀਕ ਹੈ ਜੀ। ਕੋਈ ਥਣ ਵਗੈਰਾ ਦੀ ਕੋਈ ਪ੍ਰੋਬਲਮ ਤਾਂ ਨਹੀਂ ਜੀ? ਕੋਈ ਦਿੱਕਤ ਨਹੀਂ, ਸਾਰਾ ਐਨ ਬਿਲਕੁਲ ਸਾਫ ਸੁਥਰੇ ਲੇਵੇ ਦੀ ਆ? ਹਾਂਜੀ, ਪੂਰੇ ਲੇਵੇ। ਠੀਕ ਹੈ ਜੀ। ਤੇ ਬਿਲਕੁਲ ਪਿਓਰ ਮੋਹਰਾ ਨਸਲ ਦੀ ਆ ਜੀ, ਹਰਿਆਣੇ ਚੋਂ ਲੈਂਦੇ ਨੇ। ਕੁਆਲਿਟੀ ਦਾ ਦੱਸ ਰਹੀ ਆ ਖੁਦੀ? ਹਾਂਜੀ। ਬਲੈਕ ਕਲਰ ਬਿਲਕੁਲ, ਅਤੇ ਰਿੰਗ ਸਿੰਘ ਬਹੁਤ ਸੋਹਣੇ ਸਿੰਘ ਮੁੜੇ ਆ ਝੋਟੀ ਨੇ, ਅਤੇ ਹਾਈਟ ਵੀ ਉੱਚੀ ਆ, ਹੈ ਨਾ? ਅਤੇ ਡਿਮਾਂਡ ਕਿੰਨੀ ਕਰਦੇ ਹੋ ਜੀ? ਡਿਮਾਂਡ ਜੀ ਆਪਾਂ ਲੈਣ ਦੇਣ ਵਾਲੇ ਕੰਮ ਕਰਨਾ, ਅਤੇ ਵੀ ਉਹ ਨਹੀਂ ਕਰਨਾ ਵੀ ਉਵੇਂ ਬਿਨਾਂ ਵਾਲਿਆ ਮੁੱਲੋਂ ਕਰ ਲਈਏ ਆਪਾਂ ਜੀ। ਇਹ 95,000 ਹੋ ਗਿਆ, 95,000 ਚ ਛੋੜ ਵਗੈਰਾ ਹੋ ਜੂ ਮੌਕੇ ਤੇ? ਬਸ ਥੋੜੀ ਬਹੁਤ ਜੀ, ਬਹੁਤਾ ਨਹੀਂ ਹੋਣਾ ਜੀ, ਕਿਉਂਕਿ ਗੱਲ ਨੇ ਮੈਂ ਬਿਲਕੁਲ ਹੀ ਪੂਰਾ ਫਿਕਸ ਹੀ ਕਰਿਆ ਜੀ। ਠੀਕ ਹੈ, ਤਾਣੇ ਸਮਝੋ। ਠੀਕ ਹੈ ਜੀ, ਹਾਂਜੀ। ਇੱਕ ਵਾਰੀ ਦੋਸਤੋ ਫਿਰ ਇਹਦਾ ਲੇਵਾ ਦੇਖ ਲਓ, ਥਣ ਵਗੈਰਾ। ਦੋਸਤੋ ਇਹਨਾਂ ਦੀ ਦੂਸਰੇ ਨੰਬਰ ਵਾਲੀ ਝੋਟੀ ਦੇਖੋ, ਔਰ ਇਸ ਦੀ ਵੀ ਹਾਈਟ ਦੇਖੋ, ਲੰਬੀ ਬੇਲ, ਉੱਚੀ ਹਾਈਟ, ਔਰ ਆਰਡਰ ਵਗੈਰਾ ਵਧੀਆ ਬਣਿਆ ਹੋਇਆ। ਇਸ ਤੋਂ ਪਹਿਲੇ ਨੰਬਰ ਵਾਲੀ ਝੋਟੀ ਤਾਂ ਬਹੁਤ ਟੋਪ ਕੁਆਲਿਟੀ ਸੀ ਦੋਸਤੋ, ਉਹਦਾ ਫੇਸ ਕੁਆਲਿਟੀ ਤੁਸੀਂ ਖੁਦ ਦੇਖੀ ਆ, ਰਿੰਗ ਸਿੰਘ ਬਹੁਤ ਸ਼ਾਨਦਾਰ ਝੋਟੀ ਸੀ। ਅਤੇ ਇਹ ਵੀ ਟੋਪ ਕੁਆਲਿਟੀ ਦੀ ਆ, ਮੋਹਰਾ ਵਾ ਥੋੜ੍ਹੀ ਜੀ ਸੇਵਾ ਪੱਖੋਂ ਇਹ ਵੀ ਵੀਕ ਆ, ਪਰ ਦੁੱਧ ਵਧੀਆ ਦੇ ਦੂ। ਬਾਕੀ ਜੋ ਪ੍ਰੋਪਰ ਡਿਟੇਲ ਆ ਉਹ ਆਪਾਂ ਸਰਦਾਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਕਿਹੜੇ ਸੂਏ ਆ, ਕਿੰਨਾ ਕੁ ਦੁੱਧ ਕੱਢੂ, ਅਤੇ ਡਿਮਾਂਡ ਕਿੰਨੀ ਕੁ ਕਰਦੇ ਆ। ਸਰਦਾਰ ਜੀ ਜਿਹੜੀ ਤੁਸੀਂ ਦੂਸਰੇ ਨੰਬਰ 'ਤੇ ਝੋਟੀ ਦਿਖਾਈ ਆ, ਇਹਦੀ ਡਿਟੇਲ ਵੀ ਦੱਸੋ ਜੀ। ਇਹ ਮੈਂ ਪਿਛਲੇ ਸਾਲ ਲਿਆਂਦੀ ਸੀ ਜੀ ਦੂਸਰੇ ਸੂਏ। ਇਹ ਵੀ ਹਰਿਆਣੇ ਤੋਂ ਲਿਆਂਦੀ ਸੀ? ਇਹ ਵੀ ਹਰਿਆਣੇ ਤੋਂ ਲਿਆਂਦੀ ਸੀ ਜੀ। ਠੀਕ ਹੈ, ਬਰਵਾਲੇ ਤੋਂ ਲਿਆਂਦੀ ਸੀ। ਠੀਕ ਹੈ। ਅਤੇ ਇਹਦਾ ਜੀ ਦੂਸਰਾ ਸੂਆ, ਅਤੇ ਐਤਕੀ ਤੀਸਰੇ ਸੂਏ ਸੂਈ ਆ ਜੀ। ਸੂ ਚੁੱਕਿਆ ਜੀ, ਇਹਨੂੰ 7 ਦਿਨ ਹੋ ਗਏ ਤਕਰੀਬਨ। ਬੱਚਾ ਇਹਨੇ ਕੀ ਦਿੱਤਾ ਜੀ? ਇਹਨੇ ਕੱਟਾ ਦਿੱਤਾ ਜੀ। ਠੀਕ ਹੈ। ਅਤੇ ਦੁੱਧ ਕਿੰਨਾ ਰੇ ਹੁਣ? ਦੁੱਧ ਦੇ ਤਕਰੀਬਨ 11-12 ਲੀਟਰ ਦੁੱਧ। ਕਿੰਨੇ ਦਿਨ? 7 ਦਿਨ ਹੋ ਗਏ ਸੂਈ ਨੂੰ? 7 ਦਿਨ ਹੋ ਗਏ ਸੂਈ। 11-12 ਲੀਟਰ ਹੋਰ ਵੱਧ ਕੁਛ? ਬਿਲਕੁਲ ਜੀ, 14-15 ਲੀਟਰ ਆਰਾਮ ਨਾਲ। 14-15 ਲੀਟਰ ਦੂਜੇ ਸੂਏ ਕਿੰਨਾ ਕੱਢਿਆ ਨੇ? ਇਹਨੇ ਤਕਰੀਬਨ ਆਪਣੇ ਕੋਲ ਸਰਦੀਆਂ ਦਾ ਟਾਈਮ ਸੀਗਾ, 15 ਕੁ ਲੀਟਰ ਦੇ ਗੇੜ ਦਿੱਤਾ ਜੀ। ਅਤੇ ਹੁਣ ਵੀ 14-15 ਦੇ ਦੂ? ਗਰਮੀ ਆਰਾਮ ਨਾਲ, ਨੋਰਮਲ ਗੱਲ ਆ, ਗਰਮੀ ਕਰਕੇ ਆ, ਨਹੀਂ ਤਾਂ ਮੂਲ ਦੀ ਗੱਲ ਆ ਜੀ।
ਠੀਕ ਹੈ ਡਿਮਾਂਡ ਆਪਣੀ ਤਕਰੀਬਨ ਇਹਦੀ 80,000 80,000 ਕੋਈ ਛੋਟ ਵਗੈਰਾ ਹੋ ਜੂ ਇਹ ਜੇ ਹੋ ਜੂਗੀ ਨਾਰਮਲ ਕੋਈ ਦੋਨੇ ਝੋਟੀਆਂ ਸਾਫ ਸੁਥਰੀਆਂ ਥਾਂ ਦੇ ਵੀ ਦੀਆਂ ਬਿਲਕੁਲ ਸਾਫ ਸੁਥਰੀਆਂ ਨੇ ਜੀ ਕੋਈ 2-3 ਟਾਈਮ ਚੋਕੇ ਗਰੰਟੀ ਨਾਲ ਕੋਈ ਦਿੱਕਤ ਨਹੀਂ ਜੀ ਬਹੁਤ ਵਧੀਆ ਥੱਲੇ ਦੀਆਂ ਨੇ ਤੇ ਥਣ ਅਲੱਗ ਅਲੱਗ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ हाँ जी इन्हां दी तीसरे नंबर वाली झोटी देखो और इस दे भी अडर की क्वालिटी देखो कलर ब्लैक और प्योर मुरावा तिने झोटियां 100% कोई ऐसी गल नहीं चंगे दुध वालियां वा उदा पशुओं का काम घटा रहा सरदार जी हुणी तां करके बेच रहे हैं तीनों पशु कलर ब्लैक और थण भी देख लो प्रोपर स्पेस ते लगे हुए आ ते बाकी आ जो इहदी ट्रेल भी सरदार जी हुणा तों जाणदे आ सरदार जी जिहड़ी तुसीं तीजे नंबर ते सानूं झोटी दिखाई आ इह किहड़े सूए दी झोटी आ इह अपणे दूसरे सूए दी इहदे पहले सूए लैंदे सी जी बरवाले ते ठीक है दूसरे सूए सूई हुई है जी कितना टाइम हो गया इनू हो गया जी 17-18 दिन सूई नु इहदा बच्चा मर गया सी दूजे कदे ने कट्टा सीगा ठीक है जी ਹੁਣ ਇਦਾਂ ਗੱਲ ਹੈ ਜੀ 2-3 ਦਿਨ ਦਾ ਇਹਨੇ ਮਾੜਾ ਮੋਟਾ ਹੇਰਵਾ ਕੀਤਾ ਮਿਲਦੀ ਹੁਣ ਕਾਹਦੇ ਨਾਲ ਆਏ ਨੋਰਮਲ ਗੱਲ ਹੀ ਹੈ ਜੀ ਇਹ ਤਾਂ ਬੜੀ ਛੋਟੀ ਨਰਮਲ ਹਰਿਆਣਾ ਨਹੀਂ ਮਿਲ ਪੈਂਦੀਆਂ ਚਾਹ ਬਿਲਕੁਲ ਕੋਈ ਦਿੱਕਤ ਨਹੀਂ ਜੀ ਕੋਈ ਟੀਕਾ ਵਗੈਰਾ ਤਾਂ ਨਹੀਂ ਲਾਉਂਦੇ ਨਾ ਜੀ ਨਾ ਜੀ ਟੀਕੇ ਦਾ ਤਾਂ ਸਵਾਲ ਨਹੀਂ ਮਿਲ ਪੈਂਦੀਆਂ ਹਰਿਆਣੇ ਵਾਲੀਆਂ ਜਿਹਨੂੰ ਬੰਦੇ ਨੂੰ ਪਤਾ ਇਸ ਚੀਜ਼ ਬਾਰੇ ਹਾਂ ਜੀ ਬਈ ਹਰਿਆਣੇ ਵਾਲੀਆਂ ਨਾ ਤਾਂ ਟੀਕਾ ਲਵਾਉਂਦੀਆਂ ਨਾ ਹੈਲਥ ਕਰਦੀਆਂ ਨਾ ਜੀ ਬਿਲਕੁਲ ਖੜ ਕੇ ਠੀਕ ਹੈ ਜੀ ਤੇ ਦੁੱਧ ਕਿੰਨਾ ਦੇ ਦਿੰਦੀ ਆ ਹੁਣ ਦੁੱਧ ਤਕਰੀਬਨ ਇਹਦਾ 14 ਲੀਟਰ ਹੈ ਜੀ 14 ਲੀਟਰ 2-3 ਦਿਨ ਹੇਰਵਾ ਕਰ ਗਈ ਕਹਿਣ ਵਾਲਾ ਕਿ ਤੋਲਵਾ ਪੂਰਾ ਹੈ ਨਾ ਤੋਲਵਾ ਜੀ ਤੋਲ ਕੇ ਠੀਕ ਹੈ 2-3 ਟਾਈਮ ਚੋ ਕੇ ਜਾਣ ਦੀ ਤਸੱਲੀ ਹੈ ਜੀ ਤਸੱਲੀ ਨਾਲ ਠੀਕ ਹੈ ਜੀ ਤੇ ਇਹਦੀ ਡਿਮਾਂਡ ਕਿੰਨੀ ਕਰਦੇ ਹੋ ਇਹਦੀ ਆਪਾਂ 80,000 80,000 ਇਹ ਚੋ ਵੀ ਛੋਟ ਵਗੈਰਾ ਹੋਊ ਬਸ ਨਾਰਮਲ ਹੀ ਹੋਊਗੀ ਕਿਉਂਕਿ ਆਪਾਂ ਮੁੱਲ ਪੂਰੇ ਜੀ ਖਿੱਚਵੇਂ ਕੀਤੇ ਨੇ ਕਿ ਹੁਣ ਦੁੱਧ ਦਾ ਰੇਟ ਤੁਹਾਨੂੰ ਪਤਾ ਹੀ ਹੈ ਹਾਂਜੀ ਤੇ ਮੋਬਾਈਲ ਨੰਬਰ ਤੁਹਾਡਾ ਕਿੰਨਾ ਸੀਗਾ ਜੀ ਆਪਣਾ ਜੀ ਹੈਗਾ 99158 99158 ਹਾਂਜੀ 92496 92496 ਠੀਕ ਹੈ ਸਰਦਾਰ ਜੀ ਧੰਨਵਾਦ ਤੁਹਾਡਾ ਜੀ ਸਤਿ ਸ਼੍ਰੀ ਅਕਾਲ ਜੀ